ਅੱਜ ਵੀ ਕੀ ਹਾਲ ਚਾਲ ਨੇ ਸਾਰਿਆਂ ਦੇ ਨਕੁਲ ਸ਼ੋਅ 'ਚ ਤੁਹਾਡਾ ਸਵਾਗਤ ਆ ਅਤੇ ਬਈ ਲੈ ਕੇ ਆ ਗਏ ਆਪਾਂ ਇੱਕ ਹੋਰ ਕੈਨੇਡਾ ਤੋਂ ਝਟਕੇ ਵਾਲੀ ਨਿਊਜ਼। ਬਈ ਨਿਊਜ਼ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਆ ਕੀ ਉਹ ਨਿਊਜ਼ ਆ। BC is cracking down on post-secondary institutions that recruit international students. At a news conference Monday, Selena Robinson, the Minister of Post-Secondary Education, announced measures being taken to eliminate what the province calls exploitative practices, essentially international students who are being taken advantage of. Lack of instructors and poor quality of education have a lot other diverse and adverse factors which affect us a lot. I think, you know, we always have a few bad apples in every sector. I think some of the schools may be just too keen on making a quick profit, making false promises. Monday's announcement comes amid stories of international students paying big bucks to come to BC, only to have promises broken by institutions. She arrived here being told that there would be in-class instruction, only to discover on her first day of class as she showed up that the entire course would be taught online. And she couldn't understand why she had spent all that money for an online program. Aside from pressing pause on new institutions trying to recruit international students for 2 years, there will also be more inspections from the province, higher assessment criteria for degree quality, and a demonstrated labor market need for graduates. There will also need to be tuition transparency for international students, meaning post-secondaries will have to show exactly how much it will cost for the entire time that students are studying before they start. Some international students say this is a good first step on strengthening standards, but cost should also be factored into any future changes to the system. Moving forward, we really want to look at that affordability portion. As the minister did mention, there's no protection on international fees. And a strong message from the minister on post-secondary institutions who prey on vulnerable international students, who often come to Canada alone with language barriers. Consider this a warning. You better change what you're doing because we will find out what you're doing and it will have repercussions for your business. Earlier this month, the federal government announced a cap on the number of international student visas it'll be issuing for the next 2 years. BC. But the central government ne pehle Canada di ne itthe cap laga di si international student di. ਉਦਾਂ ਹੀ ਬਾਈ ਬੀ ਸੀ ਵਾਲੀ ਸਾਈਡ ਬ੍ਰਿਟਿਸ਼ ਕੋਲੰਬੀਆ ਵਾਲੀ ਸਾਈਡ 'ਤੇ ਬਾਈ 2 ਸਾਲ ਦਾ ਪੱਕਾ ਹੀ ਬੈਨ ਲਗਾ ਦਿੱਤਾ ਹੈ ਸਟੂਡੈਂਟ 'ਤੇ। ਬਾਈ ਜਿੱਦਾਂ ਓਨਟਾਰੀਓ ਵਿੱਚ ਕੀਤਾ ਗਿਆ ਸੀਗਾ ਕਿ ਸਿਰਫ ਜਿਹੜੇ ਪ੍ਰਾਈਵੇਟ ਕਾਲਜਿਸ ਆ ਉਹਨਾਂ ਨੂੰ ਵਰਕ ਪਰਮਿਟ ਅੱਗੇ ਨਹੀਂ ਦੇਣਾ, ਬਾਈ ਇੱਦਾਂ ਬ੍ਰਿਟਿਸ਼ ਕੋਲੰਬੀਆ ਵਾਲੀ ਸਾਈਡ ਵੀ ਹੁਣ ਕੀਤਾ ਗਿਆ ਵਾ ਕਿ ਪਰਮਾਨੈਂਟ ਬੈਨ ਲਗਾ ਦਿੱਤਾ ਗਿਆ ਵਾ 2 ਸਾਲ ਲਈ ਇੰਟਰਨੈਸ਼ਨਲ ਸਟੂਡੈਂਟਸ ਲਈ ਜਿਹੜੇ ਕਿ ਪ੍ਰਾਈਵੇਟ ਕਾਲਜਿਸ ਵਿੱਚ ਐਡਮਿਸ਼ਨ ਲੈ ਲੈਂਦੇ ਆ। ਬਾਈ ਇਹਦੇ ਪਿੱਛੇ ਵੀ ਕਾਫੀ ਰੀਜ਼ਨਸ ਆ ਕਿਉਂ ਕਰ ਰਹੀ ਹੈ ਕੈਨੇਡਾ ਦੀ ਗਵਰਨਮੈਂਟ ਇਦਾਂ। ਜੇ ਮੈਂ ਗੱਲ ਕਰਾਂ ਬਾਈ ਸਭ ਤੋਂ ਪਹਿਲੇ ਵਾਲੇ ਰੀਜ਼ਨ ਦੀ, ਪਹਿਲਾ ਰੀਜ਼ਨ ਇਹ ਹੈਗਾ ਜਦੋਂ ਇੰਡੀਆ ਤੋਂ ਸਟੂਡੈਂਟ ਇੱਥੇ ਆਉਂਦਾ ਪੜ੍ਹਾਈ ਕਰਨ ਵਾਸਤੇ ਤੇ ਇੱਥੇ ਆ ਕੇ ਵੇਖਦਾ ਹੈ ਕਿ ਜਿਹੜੇ ਪ੍ਰਾਈਵੇਟ ਕਾਲਜਿਸ ਹੁੰਦੇ ਆ ਉਹਨਾਂ ਨੂੰ ਪ੍ਰੋਪਰ ਇੰਸਟ੍ਰਕਟਰ ਹੀ ਨਹੀਂ ਪ੍ਰੋਵਾਈਡ ਕੀਤੇ ਜਾਂਦੇ ਤੇ ਉਹਨਾਂ ਦੀ ਜਿਹੜੀ ਕਲਾਸਾਂ ਜਿਹੜੀਆਂ 2-3 ਦਿਨ ਹੁੰਦੀਆਂ ਉਹ ਵੀ ਆਨਲਾਈਨ ਹੀ ਕਰ ਦਿੱਤੀਆਂ। ਤੇ ਬਾਈ ਗੱਲ ਕਰਦੇ ਆ ਰੀਜ਼ਨ ਨੰਬਰ 2 ਦੀ ਕਿ ਕਾਤੇ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਆ। ਬਈ ਕਾਫੀ ਜਿਹੜੇ ਇੱਥੇ ਪ੍ਰਾਈਵੇਟ ਕਾਲਜਿਸ ਹੁੰਦੇ ਆ ਉਹ ਇਰਰੈਲੀਵੈਂਟ ਜੇ ਕੋਰਸਿਸ ਪ੍ਰੋਵਾਈਡ ਕਰਦੇ ਆ ਜਿਹਦੀ ਪੜ੍ਹਾਈ ਕਰਨ ਤੋਂ ਬਾਅਦ ਕੋਈ ਵੈਲਿਊ ਨਹੀਂ ਹੁੰਦੀ। ਤੇ ਇਸ ਕਰਕੇ ਕੈਨੇਡਾ ਦੀ ਗਵਰਨਮੈਂਟ ਨੇ ਫੈਸਲਾ ਕੀਤਾ ਆ ਕਿ ਬਈ ਜਿਹੜੇ ਵੀ ਇੱਥੇ ਪ੍ਰਾਈਵੇਟ ਕਾਲਜਿਸ ਆ ਉਹਦੇ ਵਿੱਚ ਸਟੂਡੈਂਟ ਇਨਰੋਲ ਨਾ ਕੀਤੇ ਜਾਣ ਤਾਂ ਕਿ ਉਹਨਾਂ ਦਾ ਫਿਊਚਰ ਨਾ ਖਰਾਬ ਹੋਵੇ, ਕਿਉਂਕਿ ਕੈਨੇਡਾ ਕਿ ਬਈ ਕੈਨੇਡਾ ਦੀ ਕਾਫੀ ਰੈਪੂਟੇਸ਼ਨ ਆ ਲੈ ਕੇ ਸਟੱਡੀਜ਼ ਨੂੰ ਲੈ ਕੇ ਇਹ ਵੀ ਡਿਸਟਰੋਏ ਹੋ ਰਹੀ ਸੀ ਸਿਰਫ ਇਹ ਪ੍ਰਾਈਵੇਟ ਕਾਲਜਿਸ ਕਰਕੇ। ਇਸ ਕਰਕੇ ਕੈਨੇਡਾ ਦੀ ਗਵਰਨਮੈਂਟ ਨੇ ਫੈਸਲਾ ਲੈਣ ਦੀ ਸੋਚੀ ਹੈ ਕਿ ਬਾਈ ਜਿੰਨੇ ਵੀ ਆ ਸਾਰੇ ਪ੍ਰਾਈਵੇਟ ਕਾਲਜਿਸ ਹੈਗੇ ਆ ਇਹਨਾਂ ਨੂੰ ਬੰਦ ਕੀਤਾ ਜਾਵੇ ਜਿਹੜੇ। ਤੇ ਬਾਈ ਇਹਦੇ ਕਾਫੀ ਆਪਾਂ ਕਹਿ ਸਕਦੇ ਆ 네ਗੇਟਿਵ ਪੁਆਇੰਟਸ ਵੀ ਆ, ਪੋਜ਼ਿਟਿਵ ਪੁਆਇੰਟਸ ਵੀ ਆ। ਪਹਿਲਾਂ ਗੱਲ ਕਰਦੇ ਬਾਈ 네ਗੇਟਿਵ ਪੁਆਇੰਟਸ ਦੀ। 네ਗੇਟਿਵ ਪੁਆਇੰਟਸ ਬਾਈ ਇਹ ਹੋ ਸਕਦੇ ਆ ਜਿਹੜੇ ਇੱਥੇ ਕਿ ਲੋਕਲ ਜਿਹੜੇ ਡੋਮੈਸਟਿਕ ਸਟੂਡੈਂਟ ਹੁੰਦੇ ਉਹਨਾਂ ਤੇ ਵੀ ਇਫੈਕਟ ਪਊਗਾ ਇਸ ਚੀਜ਼ ਦਾ। ਉਹ ਹੁਣ ਤੁਸੀਂ ਸੋਚ ਰਹੇ ਹੋ ਕਿੱਦਾਂ ਪਊਗਾ, ਕਿਉਂਕਿ ਬਾਈ ਮੰਨ ਕੇ ਚੱਲੋ ਜੇ ਇਹਨਾਂ ਨੇ ਇੰਟਰਨੈਸ਼ਨਲ ਸਟੂਡੈਂਟ ਆਉਣੇ ਹੀ ਬੰਦ ਕਰਤੇ ਤੇ ਆਟੋਮੈਟਿਕਲੀ ਉਹ ਜਿਹੜੀ ਫੀਸ ਆ ਫਿਰ ਉਹ ਡੋਮੈਸਟਿਕ ਸਟੂਡੈਂਟਸ ਤੋਂ ਜ਼ਿਆਦਾ ਲਈਤੀ ਜਾਊਗੀ। ਬਾਕੀ ਤੁਹਾਨੂੰ ਪਤਾ ਹੀ ਹੈ ਜਿੱਦਾਂ ਅਸੀਂ ਪੇ ਕਰਦੇ ਮੰਨ ਲਓ $16,000 ਪੇ ਕਰ ਰਹੇ ਹਾਂ ਤੇ ਉੱਥੇ ਹੀ ਜਿਹੜਾ ਡੋਮੈਸਟਿਕ ਜਿਹੜਾ ਇੱਥੇ ਦਾ ਲੋਕਲ ਬੱਚਾ ਹੁੰਦਾ ਬਈ ਆਲਮੋਸਟ 5 ਜਾਂ 4 ਹਜ਼ਾਰ ਇੰਨੇ ਕੀ ਪੇ ਕਰਦਾ ਆ।
ਇਸ ਕਰਕੇ ਜਦੋਂ ਹੁਣ ਸਟੂਡੈਂਟ ਆਉਣੇ ਘੱਟ ਹੋ ਜਾਣੇ ਆ, ਆਈ ਥਿੰਕ ਮੈਨੂੰ ਲੱਗਦਾ ਕਿ ਇਨ ਫਿਊਚਰ ਇਹ ਵੀ ਕੀਤਾ ਜਾਊਗਾ ਕਿ ਉਹਨਾਂ ਤੋਂ ਵੀ ਥੋੜ੍ਹੀ ਜਿਹੀ ਫੀਸ ਜ਼ਿਆਦਾ ਲਿੱਤੀ ਜਾਊਗੀ। ਅਤੇ ਬਾਈ ਜੇ ਗੱਲ ਕਰਾਂ ਮੈਂ ਦੂਸਰੇ ਪੁਆਇੰਟ ਦੀ, ਦੂਸਰਾ ਪੁਆਇੰਟ ਇਹ ਹੈਗਾ ਜੀ, ਇੰਟਰਨੈਸ਼ਨਲ ਸਟੂਡੈਂਟ ਜਿਹੜੇ ਹੈਗੇ ਆ ਆਲਮੋਸਟ 21 ਬਿਲੀਅਨ ਦੇ ਅਰਾਊਂਡ ਜਿਹੜੇ ਕਿ ਕੈਨੇਡਾ ਦੀ GDP ਵਿੱਚ ਕੰਟਰੀਬਿਊਟ ਕਰਦੇ ਆ। ਇਸ ਕਰਕੇ ਹੁਣ ਇੱਕਦਮ ਕੈਪ ਲਗਾਉਣਾ ਅਤੇ ਰੋਕ ਲਾਉਣਾ ਬਈ ਓਬਵੀਅਸ ਆ, ਇਹ ਵੀ ਬਾਈ ਓਬਵੀਅਸ ਆ ਕਿ ਕੈਨੇਡਾ ਦੀ GDP ਵੀ ਜਿਹੜੀ ਹਿੱਲੂਗੀ। ਅਤੇ ਬਾਈ ਜੇ ਪੋਜ਼ਿਟਿਵ ਵੇ ਨਾਲ ਦੇਖਿਆ ਜਾਵੇ, ਬਾਈ ਪਹਿਲਾ ਰੀਜ਼ਨ ਇਹ ਆਉਂਦਾ ਕਿ ਜੀ ਇੱਥੇ ਹਾਊਸਿਸ ਕ੍ਰਾਈਸਿਸ ਜਿਹੜੇ ਚੱਲ ਰਹੇ ਆ ਉਹ ਥੋੜ੍ਹੇ ਬਹੁਤੇ ਸੈੱਟ ਹੋ ਜੂਗੇ ਜਦੋਂ ਸਟੂਡੈਂਟ ਆਉਣੇ ਘੱਟ ਹੋ ਜੂਗੇ। ਅਤੇ ਬਾਈ ਦੂਸਰੀ ਗੱਲ ਹਮੇਸ਼ਾ ਜਿਹੜੀ ਰਹਿੰਦੀ ਹੈ ਬਾਈ ਜੋਬ ਦੀ, ਅਤੇ ਜਿਹੜੇ ਨਵੇਂ ਬੱਚੇ ਆਉਂਦੇ ਉਹਨਾਂ ਨੂੰ ਕੰਮ ਨਹੀਂ ਮਿਲਦਾ। ਇਸ ਕਰਕੇ ਬਾਈ ਇਹ ਵੀ ਸੈੱਟ ਹੋ ਜੂਗਾ ਜੇ ਇੰਟਰਨੈਸ਼ਨਲ ਸਟੂਡੈਂਟ ਆਉਣੇ ਘੱਟ ਹੋ ਜੂਗੇ। ਅਤੇ ਮੈਂ ਤੁਹਾਨੂੰ, ਅਤੇ ਬਾਈ ਮੈਂ ਸਾਈਡ 'ਤੇ ਇੱਕ ਹੋਰ ਵੀਡੀਓ ਚਲਾਉਂਦਾ, ਉਹਦੇ ਵਿੱਚ ਮਿਨਿਸਟਰ ਨੇ ਇਹ ਵੀ ਕਿਹਾ ਵਾ ਕਿ ਬਾਈ ਹੁਣ ਅਸੀਂ ਪੂਰੇ ਸਟ੍ਰਿਕਟ ਹੋ ਚੁੱਕੇ ਹਾਂ, ਕਿਉਂਕਿ ਕਈ ਵਾਰੀ ਹੁੰਦਾ ਕਾਫੀ ਜਿਹੜੇ ਬੰਦੇ ਆ ਕਿ ਫਰੋਡ ਡਾਕੂਮੈਂਟਸ ਬਣਾ ਕੇ ਵੀ ਆ ਜਾਂਦੇ ਆ ਇੱਥੇ। ਇਸ ਕਰਕੇ ਹੁਣ ਬਾਈ ਉਹਨਾਂ ਨੇ ਕਿਹਾ ਕਿ ਅਸੀਂ ਪੂਰੀ ਨਿਗਰਾਨੀ ਰੱਖਾਂਗੇ, ਬਚ ਕੇ ਰਹੋ ਬਾਈ ਸਾਡੇ ਤੋਂ। ਸਿੱਧੀ ਭਾਸ਼ਾ 'ਚ ਆਹੀ ਕਿਹਾ ਆ, ਕੰਸਿਡਰ ਦਿਸ ਅ ਵਾਰਨਿੰਗ, ਯੂ ਬੈਟਰ ਚੇਂਜ ਵਟ ਯੂਰ ਡੂਇੰਗ ਬਿਕਾਜ਼ ਵੀ ਵਿਲ ਫਾਈਂਡ ਆਊਟ ਵਟ ਯੂਰ ਡੂਇੰਗ ਐਂਡ ਇਟ ਵਿਲ ਹੈਵ ਰੀਪਰਕਸ਼ਨਸ ਫਾਰ ਯੂਰ ਬਿਜ਼ਨਸ। ਬਾਕੀ ਬਾਈ ਆਹ ਸੀਗਾ ਨਵੀਂ ਅਪਡੇਟ, ਕੈਨੇਡਾ ਦੀ ਸਰਕਾਰ ਝਟਕੇ ਝਟਕੇ ਲੈ ਕੇ ਆ ਰਹੀ ਹੈ 2024 ਵਿੱਚ। ਅਤੇ ਬਾਈ ਕਮੈਂਟਾਂ ਵਿੱਚ ਆਪਣੀ ਆਪਣੀ ਰਾਏ ਦਿਓ ਹਮੇਸ਼ਾ ਦੀ ਤਰ੍ਹਾਂ, ਅਤੇ ਮਿਲਦੇ ਹਾਂ ਬਾਈ ਜੀ ਅਗਲੀ ਵੀਡੀਓ ਵਿੱਚ। ਚੰਗਾ।